सजाया वधिया है ना क्रिसमस वास्ते है पूरी रौनक लाई है। आ जा लाइट हो गई आ इतने मैनू वधिया चीज़ लगती है ना टाइम आ जाता जो इंडिया वांगू किन्ने मिनट रह गए ने किन्ने सैकेंड रह गए ने 12 टैक्सी लैके चल रहा पूरा तैयारी पता नहीं की कंस्ट्रक्शन कर रहे हैं की कर रहे हैं। सोने वाला सिस्टम बड़ा है कई दुकाना ने देखो लोग लै रहे ने घर नहीं लगाया उन्हें कहना लियाओ। चांदी बन गई फिर चांदी बन गई फर्स्ट टाइम मैं अपना लक ट्राई किया ਅਸੀਂ ਲਗਭਗ ਜੈਕਪਾਟ ਜਿੱਤ ਗਏ। ਜੈਕਪਾਟ ਜਿੱਤਿਆ ਸੀ ਅਸੀਂ 500 ਲਾਇਆ ਹੈਗਾ ਤੇ 2500 ਲੈ ਕੇ 2500 ਲੈ ਕੇ ਨਿਕਲ ਗਏ ਇੱਥੋਂ। ਤੇ ਮੈਂ ਆਪਣਾ ਕਸੀਨੋ ਵਿੱਚ ਹੁਣ ਤੱਕ ਦਾ ਪਹਿਲਾ ਲੱਕ ਜਿਹੜਾ ਟਰਾਈ ਕੀਤਾ ਤੇ ਲੱਕ ਮੈਂ ਕਹਿੰਦਾ ਨਹੀਂ ਤੁਸੀਂ ਗੈਂਬਲਿੰਗ ਕਰੋ ਠੀਕ ਹੈ ਅਸੀਂ ਗਵਾਏ ਵੀ ਬੜੇ ਨੇ ਤੇ ਗੈਂਬਲਿੰਗ ਇਜ਼ ਵੈਰੀ ਪਰ ਇਹ ਸਮਾਰਟ ਮੂਵ ਹੈ ਇਹਦੇ ਵਿੱਚ ਤੁਸੀਂ ਲਾਲਚ ਨਹੀਂ ਕਰ ਸਕਦੇ। ਹਾਂ ਲਾਲਚ ਨਹੀਂ ਕਰ ਸਕਦੇ ਜਦੋਂ ਤੁਹਾਨੂੰ ਪਤਾ ਲੱਗ ਗਿਆ ਤੁਸੀਂ ਲੂਜ਼ ਕਰਨ ਲੱਗ ਗਏ ਹੋ ਜਦੋਂ ਵਾਂਸ ਯੂ ਸਟਾਰਟ ਫੀਲਿੰਗ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹਾਂ ਹੁਣ ਅਸੀਂ ਕੀ ਕਰਦੇ ਸੀ ਜਿੰਨਾ ਕਿ ਜਦੋਂ ਥੋੜਾ ਜਿਹਾ ਹੁੰਦੇ ਸੀ ਉਹਨੂੰ ਵਿਡਰੋ ਕਰਾ ਕੇ ਗੋ ਟੂ ਨੈਕਸਟ ਮਸ਼ੀਨ। ਚੀਜ਼ ਤਾਂ ਬੜੀ ਘੈਂਟ ਬਣਾਈ ਨਾ ਐਡ ਹਾਰਡੀ ਦਾ ਸਟੋਰ ਸੀਕੇ ਦਾ ਇਹਨਾਂ ਦੀ ਮੇਰੇ ਕੋਲ 14-15 ਸਾਲ ਪਹਿਲਾਂ ਹੈਗੀ। ਮੈਨੂੰ ਇਹ ਲੱਗਿਆ ਕਿ ਉੱਪਰ ਅਸੀਂ ਓਪਨ ਗਰਾਊਂਡ 'ਚ ਆ ਗਏ ਹਾਂ ਓਪਨ ਗਰਾਊਂਡ ਲੱਗਦਾ ਇੱਥੇ ਆ ਕੇ ਹਾਂ ਨਹੀਂ ਉੱਪਰ ਸਕਾਈ ਤੋਂ ਹਾਂ ਪਰ ਇਹ ਸਾਰਾ ਐਕਚੁਅਲੀ 'ਚ ਨਕਲੀ ਆ। ਇਹ ਐਗਜ਼ੈਕਟਲੀ ਸੀ ਪਤਾ ਕਿੱਥੇ ਆ ਮੈਂ ਵੇਗਸ ਗਿਆ ਹੈਗਾ ਤੇ ਵੇਗਸ 'ਚ ਵੀ ਉਹਦਾ ਨਾਂ ਵੀ ਇਹੀ ਹੋਟਲ ਦਾ ਤੇ ਆ ਕਿਸ਼ਤੀ 'ਚ ਬਣਾਈ ਜੇ ਝੂਟੇ ਲੈਣੇ ਤੇ ਦੱਸੋ ਯੂ ਵਾਂਟ ਗੋ ਹਾਂ ਲੈਟਸ ਗੋ कोई है आई थिंक इट्स क्लोज्ड व्हाट इज दिस से नो स्मोकिंग अच्छा 1500 on the fine yeah for smoking ਆਹ ਐਗਜ਼ੈਕਟਲੀ ਮੈਨੂੰ ਉੱਥੇ ਦੀ ਯਾਦ ਆ ਗਈ ਵੇਗਸ ਦੀ ਨਾ ਆ ਸਾਰਾ ਸਮਾਨ ਨਕਲੀ ਉੱਤੇ ਦੇਖ ਸਾਰਾ ਸਮਾਨ ਨਕਲੀ ਹੈ ਹਾਂ ਸਮਾਨ ਤਾਂ ਨਾਲ ਹੀ ਨਕਲੀ ਹੈ ਸਾਰਾ ਕੁਝ ਮੈਂ ਵੇਗਸ 'ਚ ਦੇਖ ਕੇ ਆਇਆ ਪਰ ਵੇਗਸ ਦੀ ਸ਼ੂਟਿੰਗ ਵੀ ਕੀਤੀ ਸੀਗੀ ਪਰ ਉਹ ਇੰਨਾ ਕੌਨਫੀਡੈਂਸ ਨਹੀਂ ਜਿਹੜਾ ਵੀਡੀਓ ਸ਼ੂਡੀਓ ਪਾ ਸਕੀਏ ਤੇ ਉਹਦੇ 'ਚ ਮੈਂ ਜ਼ਿਆਦਾ ਬੋਲਿਆ ਵੀ ਕੋਈ ਨਹੀਂ ਹੈਗਾ ਪਰ ਵੀਡੀਓ ਮੈਂ ਬਣਾਈਆਂ ਹੋਈਆਂ ਉਹਦੀਆਂ ਕੋਸ਼ਿਸ਼ ਕਰਾਂਗਾ ਕਦੀ ਉਹਨੂੰ ਵੌਇਸ ਓਵਰ ਕਰਕੇ ਤੇ ਵੀਡੀਓ ਬਣਾਵਾਂ ਇੱਕ ਪ੍ਰੋਪਰ ਵੇਗਸ ਦੀ। ਮੈਂ ਵੇਗਸ ਨਿਊਯਾਰਕ ਤੋਂ ਉੱਧਰ ਗਿਆ ਹੈਗਾ ਘੁੰਮਣ ਵਾਸਤੇ ਕੈਨੇਡਾ ਵਗੈਰਾ ਤੇ ਉਸ ਟਾਈਮ ਲਾਸਟ ਈਅਰ ਦੀ ਗੱਲ ਹੈ ਕੋਈ ਜ਼ਿਆਦਾ ਪੁਰਾਣੀ ਗੱਲ ਨਹੀਂ ਹੈਗੀ। Eiffel Tower. even though these are all ਕਿਹੜੀ ਕਲੋਕ ਹੈ ਕਿਹੜਾ ਟਾਵਰ ਹੈ ਉਹ ਇੰਗਲੈਂਡ the London Tower ਹਾਂ London Tower oh yeah the London Tower हाँ जी
ਮੁਰਗੇ ਦੀਆਂ ਲੱਤਾਂ ਖਾਣੀਆਂ। ਇਹ ਤੇ ਰੂਈ ਚ ਸੂਈ ਲੱਭਣ ਵਾਲਾ ਕੰਮ ਹੈ। ਗੈਰੀ ਗੈਰੀ ਗੁਰਚੀ ਇਕੱਠਾ ਹੋ ਗਿਆ ਸਾਰਾ ਕੁਝ ਹੈ। ਗੈਰੀ ਗੁਰਚੀ ਗੁਰਸੇਵ ਗੈਂਗਸਟਰ ਇਕੱਠਾ ਹੋ ਗਿਆ ਅੱਜ। I got one. 兩隻俾佢哋。 We probably not no need. 揼到呢個就 O 好好㗎啦，揼咗呢個 O OK。佢哋練習緊就係。慢慢嚟，慢慢嚟。No problem。 So we play like this. Yeah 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 yeah。 ਉਹ ਯਾਰ ਸੱਚ ਦੇਣ ਹੋ ਗਈ। ਉਹਨੇ ਕਿਹਾ ਮੂੰਗਫਲੀਆਂ ਦੀ ਮਾਂ ਭੈਣੇ ਕਰਤੀ। ਇਹਨਾਂ ਨੇ ਤੇ ਜਿੰਦੇ ਡੰਗਰ ਰੱਖੇ ਨੇ ਸਾਹਮਣੇ। ਜ਼ਿਆਦਾ ਬਿਜ਼ੀ ਕੋਈ ਨਹੀਂ ਹੈਗਾ ਇੱਥੇ ਪਰ ਆ ਲਓ ਕੀ ਚਾਹੀਦਾ ਕਰੈਬ ਬੋਲੋ ਕਰ ਲੈ ਤੂੰ ਕਰੈਬ ਆਲੇ ਕਰੈਬ ਆ ਵੀ ਕਰੈਬ ਹੈ ਇੱਕ ਕੋ ਜਿੰਦਾ ਕਰੈਬ ਮੱਛੀ ਜਿੰਦੀ ਫੜ ਕੇ ਸਿੱਧਾ ਤਲਾਅ 'ਚ ਤੁਹਾਡੇ ਵਾਸਤੇ ਪਕਾ ਕੇ ਰੱਖ ਦੇਣੀ ਇਹਨਾਂ ਨੇ ਆਹ ਪਤਾ ਨਹੀਂ ਕਿਆ ਚੀਜ਼ ਹੈ जो भी है खतरनाक काम है। What's this? Just soup? Just soup? Yeah, nice soup with fish. And then that's just fried rice. And that's chicken or pork? Pork. Fried pork. Dolce. 多謝。 Dolce. ਸਾਡੀ ਸਰਦਾਰੀ ਚੱਲ ਰਹੀ ਪੂਰੀ ਇਸ ਟਾਈਮ ਸੋ ਦੈਟਸ ਚਿਕਨ ਹੈ It's like spring onion. ਚਿਕਨ ਦਾ ਮੂੰਹ ਵੀ ਰੱਖਿਆ ਇਹਨਾਂ ਨੇ ਵਿੱਚ ਗੁਰਸੇਵਕ ਜੀ ਛੱਡ ਦਿਓ ਮੈਚ ਦਾ ਖੇੜਾ ਆਊਟ ਤੇ ਹੋਈ ਜਾਣੇ ਆ ਸਾਰੇ ਵੀ ਆਰ ਹੇਅਰ ਟੂ ਈਟ ਚਿਕਨ ਬੀਕ ਟੈਕਸੀ ਲੈ ਕੇ ਵਾਪਸ ਮਕਾਊ ਫੈਰੀ ਵੋਫ ਤੇ ਆ ਗਏ ਆ ਖਾ ਪੀ ਲਿਆ ਸੀ ਤੁਸੀਂ ਦੇਖ ਲਿਆ ਕੀ ਖਾਦਾ ਪਰ ਪਚਾ ਲਿਆ ਕਿਸੇ ਤਰੀਕੇ ਤੇ ਹੁਣ ਵਾਪਸ ਚੈਕਿੰਗ ਕਰੀਏ ਟਾਈਮ ਹੋ ਗਿਆ ਇਹ ਬੈਟਰੀ ਵੀ ਲੋ ਹੋ ਗਈ ਮੇਰੀ ਦੀ ਗੱਡੀ ਟਾਈਮ ਹੋ ਗਿਆ ਇਹ 11 ਵੱਜ ਕੇ ਦਿਖ ਨਹੀਂ ਰਿਹਾ ਕਿਧਰੇ ਪਰ 11:30 ਤੋਂ ਉੱਪਰ ਹੋ ਗਿਆ ਟਾਈਮ ਤੇ 11:50 ਤੇ ਸਾਡੀ ਨੈਕਸਟ ਫੈਰੀ ਹੈ ਵਾਪਸ ਹਾਂਗਕਾਂਗ ਦੀ 1 ਘੰਟੇ ਦੀ ਰਾਈਡ ਆ ਉਹ ਵੀ ਤੇ ਬਾਕੀ ਤੁਸੀਂ ਦੇਖ ਲਿਆ ਮਕਾਓ ਮੈਨੂੰ ਪਰਸਨਲੀ ਬੜਾ ਵਧੀਆ ਲੱਗਾ ਕਿਉਂਕਿ ਅਸੀਂ ਇੱਕ ਤਾਂ ਹੀ ਮਾੜੇ ਮੋਟੇ ਪੈਸੇ ਜਿੱਤ ਗਏ ਇੱਥੋਂ ਤੇ ਇੱਕ ਜਿਹੜਾ ਆਪਾਂ ਇੰਜੋਏ ਕੀਤਾ ਹੈ ट्रिपल जितते हैं ਹਾਂ ਮਤਲਬ ਕਿ $1000 ਸੀਗਾ ਸਾਡੇ ਕੋਲ ਅਸੀਂ 3200 ਕਰ ਲਿਆ ਅਸੀਂ ਟ੍ਰਿਪਲ ਜਿੱਤੇ ਲੱਗ ਹਾਂ ਤੇ ਸਾਡਾ ਆਉਣ ਜਾਣ ਦਾ ਖਰਚਾ ਖਾਣ ਪੀਣ ਦਾ ਸਾਡਾ ਖਰਚਾ ਕੱਲ ਦਾ ਵੀ ਜਿਹੜਾ ਖਰਚਾ ਨਿਕਲ ਗਿਆ ਇਹਦੇ ਤੋਂ ਸਾਰੇ ਖਰਚੇ ਨਿਕਲ ਗਏ ਸਾਰੇ ਤੇ ਗੁਰਸੇਵਕ ਇਜ਼ ਵੈਰੀ ਹੈਪੀ ਅਬਾਊਟ ਦੈਟ ਆਮ ਵੈਰੀ ਹੈਪੀ ਫਸਟ ਟਾਈਮ ਮੈਂ ਆਪਣਾ ਲੱਕ ਜਿਹੜਾ ਹੈਗਾ ਕਿਆ ਹੁੰਦਾ ਟਰਾਈ ਕੀਤਾ ਇਹ ਜਿਹੜਾ ਵੀ ਅੱਜ ਜੋ ਵੀ ਹੋਇਆ ਗੁਰਸੇਵਕ ਦੇ ਲੱਕ ਤੇ ਹੋਇਆ ਨਹੀਂ ਮੇਰੇ ਲੱਕ ਤੇ ਨਹੀਂ ਹੈ ਬਟ ਟਰਾਈ ਮਾਈ ਲੱਕ ਤੇ ਹੁਣ ਆ ਇੱਥੇ ਅਸੀਂ ਆ ਗਏ ਹਾਂ ਵਾਪਸ ਹਾਂਗਕਾਂਗ ਦੀ ਫੈਰੀਆਂ ਤੇ ਖੜੀਆਂ ਇਮੀਗ੍ਰੇਸ਼ਨ ਹੋ ਗਿਆ ਐਤਕੀ ਪਹਿਲੀ ਵਾਰੀ ਹੋਇਆ ਕਿ ਸਾਡੇ ਪਾਸਪੋਰਟ ਨਹੀਂ ਰੱਖੇ ਕਿਸੇ ਨੇ ਮਤਲਬ ਸਾਡੇ ਪਾਸਪੋਰਟ ਗੈਟਿੰਗ ਯੂਜ਼ਡ ਟੂ ਇਟ ਹਾਂ ਸਾਡੇ ਪਾਸਪੋਰਟ ਦੇਖ ਕੇ ਸਾਡੀ ਸ਼ਕਲਾਂ ਦੇਖ ਕੇ ਉਹ ਕਹਿੰਦੇ ਇਹਨਾਂ ਦਾ ਤੇ ਰੋਜ਼ ਦਾ ਕੰਮ ਹੋ ਗਿਆ ਆਣਾ ਜਾਣਾ ਯੂਜ਼ਡ ਟੂ ਹੋ ਰਿਹਾ ਸਾਡੇ ਪਾਸਪੋਰਟ ਨੂੰ ਹਾਂ ਠੀਕ ਹੈ ਚਲੋ ਵਧੀਆ ਬਾਕੀ ਆ ਟਿਕਟਾਂ ਜਿਹੜੀਆਂ ਅਸੀਂ ਲੈ ਲਈਆਂ ਸੀਗੀਆਂ ਉੱਥੇ ਆਲਰੇਡੀ ਹਾਂਗਕਾਂਗ ਚੰਗਾ ਕੀਤਾ ਲੈ ਲਈਆਂ ਨਹੀਂ ਤਾਂ ਹੁਣ ਉਹ ਸੋਲਡ ਆਊਟ ਹੋ ਗਿਆ ਸਾਰਾ ਉਹਨਾਂ ਕੋਲ ਟਿਕਟ ਨਹੀਂ ਬਚੀ ਨਹੀਂ ਤਾਂ ਸਾਨੂੰ ਹੁਣ ਮਕਾਊ 'ਚ ਹੀ ਰਹਿਣਾ ਪੈਣਾ ਸੀ ਰਾਤੀ ਜੀ ਆ ਗਿਆ ਜੀ ਹੋਟਲ 'ਚ ਵਾਪਸ ਤੇ ਵਲੌਗ ਕਰਦੀ ਅੱਜ ਦਾ ਖਤਮ ਤੇ ਕਾਫੀ ਦੇਰ ਹੋ ਗਈ ਥੱਕ ਗਿਆ ਚੰਗੀ ਤਰ੍ਹਾਂ ਮਕਾਊ ਘੁੰਮ ਲਿਆ ਸਾਰਾ ਤੇ ਅੱਜ ਦਾ ਜਿਹੜਾ ਸਾਡਾ ਪੂਰਾ ਸੈਟਅਪ ਸੀਗਾ ਅਸੀਂ ਲੱਕਲੀ ਸਾਰਾ ਕੁਝ ਦੇਖ ਲਿਆ ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਕੱਲ ਦੇਖਦੇ ਆਪਾਂ ਜੋ ਵੀ ਪਲਾਨ ਕੀਤਾ ਕੱਲ ਉਹਦੇ ਬਾਰੇ ਤੁਹਾਡੇ ਨਾਲ ਗੱਲ ਕਰਾਂਗੇ ਹੈਵ ਗੁੱਡ ਨਾਈਟ